और मैनू कामयाब एक बार करके देखो कहते 8 महीनों की कर लेगा ये वो मैं क्या तूफान आने तो 4 सैकेंड बहुत होंगे ये 8 महीने पे आ वो मैं 4 दिन के तख्ता पलट के रख देना मैं असं दुखी हो गए हैं उन्नी दिहाड़ी नहीं जिंदा खर्चा साडा हो गया सारे का चुंडिया वड़ वड़ जाई जाते हैं चुंडी का समझ नहीं तो चुंडी क्यों बजेगी सारे बढ़ते चुंडिया मेरे पता नहीं है कि गोले खुरक होंगी है तो कनैक्टर गाला कटिया बिना मजा मतलब तो ड्राइवर ने बिना मजा तो चपेट मार दिती मेरी गलती है कि मेरे जो गनमैन भरा से वीर मेरे वो घर सुते पे मैं सुते पे छड़ गया मैं यार मैं अंजड़ करना मैं इस चक्कर मेरी रेखी कराई गई है मेरे चोन रोकने वास्ते ड्राइवर भेजा गया वा मैं ये वीडियो रिकॉर्डिंग हो चुकी है जलंधर जिमनी चोन दे विच नीटू शटर वाला एक बार फिर तो आजाद चोन लड़ रहा है 2019 दे विच भी इन्होंने चोन लड़ी सी ते इस बार भी मैदान दे विच है अज चोणा हो रही ने नीटू शटर वाला साडे नाल मौजूद ने लोग इन्हां दे नाल सेल्फियां लै रहे ने आके कहिंदे फैन फॉलोइंग बहुत है मेरी तां लोग इन्हां दे नाल सेल्फियां लै रहे नीटू जी किवें दा माहौल लग रहा अज वोटां हो रही ने देखो जो सच्चे बंदे आ जिहड़े ते इन्हां सरकारां तों दुखी आ वो मेनू वोट पा दो जेड़े चमचे बन के रहना चाहते रह लो मेनू पर मैं रब का नाम लूंगा देखो चमचे नहीं कहूंगा कि तू सानू सरकार ने किया गरीबा नौकरी दित्तियां लतीफपुर के घर तोड़ते किसी ने साफ मिलिया नहीं मिलिया अज वोटा का आखिरी दिन गुस्सा कर दो बटन तोड़ दो मेरा जरा आटो रिक्शा 16 नंबर बटन है ना उन्होंने हिला हिला के उन्होंने दस दो लोगों भी इथे ही पाउनी हूं नवी मशीन आ जाएगी मशीन बहुत मंगाई इन्होंने मशीन ज्यादा मंगाई इन्होंने तो देखो जे तुम अस ना किया समझो सिस्टम खराब निरंकार मैं तेरी शरण हां मेनू बख्श लो जकारा मां चिंतपुरनी दा बोल सच दे वाह गेड़ा ला के आयो पोलिंग बूथां ते मैं जी जा रहा जिथे तक मेरी पहुंच आ क्योंकि आपां को कार है नहीं गी एडे वड्डे लीडर नहीं हैगे पर जनता के अपील करना चाहते जे महंगाई रोकना चाहते हो लोगों नूं नौकरियां दवाना चाहते हो मेरा मुद्दा ही है कि उधार कार्ड दे लोगों लख लख रुपया लोन मिल जाए कारोबार चल जाए जेडे बंदे ने पुलिस की नौकरी के फार्म भरे आ उन्हां नूं पुलिस की नौकरी बच्चों नूं मिल जाए और जेडे बंदे ने फौजदारी की नौकरी फौजदारी दौड़ दौड़ के नौकरी की है उन्हां नूं नौकरी मिल जाए मैं उन्हां को कमीशन नहीं लैनी कोई ना मैनूं उन्हां कमीशन दित्ती है मैं कहना मेरा देश सुखी रहे मैं ता ही लड़ रहा सर मेरा कोई मोटिफाई नहीं लड़ता मैं नहीं लड़ना चाहता सीगा पर मैं हुण सारे देश नूं कहना हाथ जोड़ के बेनती है भरावा जे तुसीं देश बचाउणा ना आ जाओ आजाद लड़ लो नहीं तो देश साडे इत्थों जांदा लगना जी की लगदा किन्नी क वोट पैजू ऐतकी देखो ऐतकी ते मैं जनता कह रही तू जितेगा बाकी जनता रब वा फैसला जनता दे हत्थ आ डॉक्टर भीमराव बाबा साहब ने जो अधिकार दिता है 14 अप्रैल वाले दिन सानू अधिकार दवाया वोटां दा असीं उहनां दे तहे दिलों शुक्रगुजार हां हिंदू मुस्लिम सिख ईसाई सारे नूं आपां अपील करदे हां वी सारे वोटां पाओ और मैनूं कामयाब एक बार करके देखो कहिंदे 8 महीनों की कर लेगा ये वो मैं क्या तूफान आने तो 4 सैकेंड बहुत होंगे ये 8 महीने पे आ वह मैं 4 दिन के तख्ता पलट के रख देना मैं जे मैं बह गया तो करोगे 4 दिन मैं क्या देख दुनिया 4 घंटे इंडिया अमीर कर सकता ना मैं तो मैं 4 दिन ही नेरी चक देनी है देखो 500 का सिलेंडर पहले चाहिए जी ठीक है जी एक आधार कार्ड देते जिनी फैमिली मैंबर का एक घर नू 1 लाख रुपए लोन दवाओ सरकार नू मैं अपील करना चाहता जिहड़ी मर्जी सरकार एक जिहड़े पुलिस दे बच्चे ने फार्म भरे आ फौजदारी दे फार्म भरे उन्हें नौकरी मिल जाए जिहड़ी सरकार होगी मौजूदा वह कहेगी नीटू शटर तू इत्थे आ जा मैं उत्थे आ जाऊंगा सारी उम्र का झंडा चकूंगा मैं कभी इलैक्शन नहीं खड़ा होऊंगा क्योंकि मेरे देश वास्ते लड़ रहे हैं महंगाई घट हो जाए आटा इन्ना महंगा हो गया घ्यो इन्ने महंगे हो गए असीं दुखी हो गए हैं उन्नी दिहाड़ी नहीं जिंदा खर्चा साडा हो गया असीं कित्थे किन्नूं दसीए यार जा कित्थे जाइए यार अच्छा बाकी सियासतदानां दे नाल गलबात होई पोलिंग बूथां ते मिलिया कोई देखो सारे मिले आ सारे का चुंडिया वड़ वड़ जाई जांदे आ चुंडी दा समझ नहीं तो चुंडी क्यों बजेगी सारे बढ़ते चुंडिया मेरे पता नहीं है कि गोले इन्हां नूं खुरक हुंदी आ ते मैं इन्हां नूं इह गल पुछना चाहुंदा देखो मैनूं पिछे जी मेरी बस वाले नाल कनैक्टर नाल हादसा आया लुधियाना 3 तरीक 10 तों लै के 10:30 बजे दे विच विच ते उह कनैक्टर गालां कड्डियां बिना मजा मतलब तो ते ड्राइवर ने बिना मजे तो चपेट मार दी मेरे कोई गल नहीं कोई बात नहीं ये सब पार्टियां वाले करा रहे हैं
ਪਰਚੇ ਵੀ ਜੇ ਝੂਠੇ ਪਾਉਣੇ ਇਹਨਾਂ ਨੇ ਪਵਾ ਦੇਣੇ ਮੇਰੇ ਤੇ ਕਿਹੜੀ ਆ 3 ਤਰੀਕ ਨੂੰ ਆਹੀ 3 ਤਰੀਕ ਨੂੰ ਭਾਜੀ ਮੇਰੀ ਡੀਸੀ ਸਾਹਿਬ ਨਾਲ ਮੀਟਿੰਗ ਸੀਗੀ 12 ਤੋਂ 2 ਮੈਂ ਉਸ ਡਰਾਈਵਰ ਨੂੰ ਕਿਹਾ ਮਿੰਤ ਹੱਥ ਜੋੜੇ ਮੇਰੇ ਹੱਥ ਪੋਸਟਰ ਫੜੇ ਮੈਂ ਕਿਹਾ ਭਾਜੀ ਮੈਨੂੰ ਭਾਜੀ ਕਿਹਾ ਉਹਨਾਂ ਨੂੰ ਮੇਰੀ ਗਲਤੀ ਇਹ ਹੈ ਕਿ ਮੇਰੇ ਜਿਹੜੇ ਗਨਮੈਨ ਭਰਾ ਸੀਗੇ ਵੀਰ ਮੇਰੇ ਉਹ ਘਰ ਸੁੱਤੇ ਪਏ ਸੀ ਮੈਂ ਸੁੱਤੇ ਪਏ ਛੱਡ ਗਿਆ ਮੈਂ ਕਿਹਾ ਯਾਰ ਮੈਂ ਆਣ ਜਾਣ ਕਰਨਾ ਤੁਹਾਨੂੰ ਮਿਲੇ ਤਾਂ ਹੋਏ 2-3 ਗਨਮੈਨ ਲੈ ਕੇ ਕਿਉਂ ਨਹੀਂ ਗਏ ਤੁਸੀਂ ਨਹੀਂ ਭਾਜੀ ਮੈਂ ਕਿਹਾ ਮੈਂ ਆਣ ਜਾਣ ਕਰਨਾ ਕਿੱਥੇ ਵਿਚਾਰਿਆਂ ਨੂੰ ਭਜਾਉਂਦਾ ਫਿਰੂੰਗਾ ਲੈ ਕੇ ਆਊਂਗਾ ਜਾਊਂਗਾ ਮੈਂ ਇਕੱਲਾ ਦਬਦਬ ਗਿਆ ਦਬਦਬ ਆ ਗਿਆ ਮੈਂ ਇਹ ਚੱਕਰ ਮੇਰੀ ਰੇਖੀ ਕਰਾਈ ਗਈ ਹੈ ਮੇਰੇ ਚੋਣ ਨੂੰ ਰੋਕਣ ਵਾਸਤੇ ਉਹ ਡਰਾਈਵਰ ਨੂੰ ਭੇਜਿਆ ਗਿਆ ਵਾ ਮੈਂ ਇਹ ਵੀਡੀਓ ਰਿਕਾਰਡਿੰਗ ਹੋ ਚੁੱਕੀ ਹੈ ਮੈਂ ਸਰਕਾਰ ਨੂੰ ਜਿੱਦਣ ਵੀਡੀਓ ਦੇਣੀ ਆ ਉਦਣ ਵੀ ਮੈਂ ਮੀਡੀਆ ਸਾਹਮਣੇ ਆ ਕਹਿਣਾ ਆਹ ਵੀਡੀਓ ਆ ਜੀ ਮੇਰਾ ਇਨਸਾਫ ਕਰੋ ਮੇਰਾ ਇਨਸਾਫ ਕਰੋ ਇਹ ਕਿਹੜੀ ਪਾਰਟੀ ਦਾ ਬੰਦਾ ਜਿਹਨੇ ਮੇਰੀ ਚਪੇੜ ਮਾਰੀ ਹੈ ਇਹ ਚਪੇੜਾ ਮਰਵਾ ਕੇ ਸਿਆਸਤੀ ਲੋਕ ਨੇ ਸਾਡੇ ਪ੍ਰਚਾਰ ਬੰਦ ਕਰਾਇਆ ਇਹਨਾਂ ਨੇ ਤੁਸੀਂ ਕਾਰਵਾਈ ਕਰਵਾਈ ਨਹੀਂ ਤੁਹਾਡੇ ਚਪੇੜਾਂ ਵਜੀਆਂ ਰਿਪੋਰਟ ਲਿਖਾਈ ਹੈ ਜੀ ਮੈਂ ਉਹ ਕੱਲੀ ਕੱਲੀ ਗੱਲ ਜਨਤਾ ਤੱਕ ਯਾਰ ਜਨਤਾ ਵਿਚਾਰੀ ਕੀ ਕਰੇ ਇੰਨੀ ਦੁਖੀ ਆ ਪੈਸਾ ਹੈ ਨਹੀਂ ਵਿਚਾਰੇ ਟੈਨਸ਼ਨਾਂ ਬਹੁਤ ਪਈਆਂ ਭਾਜੀ ਟੈਨਸ਼ਨਾਂ ਬਹੁਤ ਪਈਆਂ ਵਾ ਮੈਂ ਤੇ ਜਿਹੜਾ ਮੰਤਰੀ ਇੱਕ ਟੱਬਰ ਨੂੰ 1,00,000 ਰੁਪਏ ਲੋਨ ਦਵਾਵੇ ਬਾਅਦ 2,000 ਰੁਪਏ ਕਿਸ਼ਤ ਕਰਕੇ ਦੇਣੀ ਹਰ ਕਿਸ਼ਤ ਲੈਂਦਾ ਰਹੇ ਇੱਕ ਜਿਹੜੇ ਬੱਚੇ ਆ ਪੁਲਿਸ ਦੀ ਨੌਕਰੀ ਭਰੀ ਉਹ ਨੌਕਰੀ ਦਵਾ ਦੇ ਜਿਹੜੀ ਫੌਜਦਾਰੀ ਨੌਕਰੀ ਭਰੀ ਉਹ ਨੌਕਰੀ ਦਵਾ ਦੇ ਤੇ ਇੱਕ ਸਿਲੰਡਰ ਘੱਟ ਕਰਾ ਦੇ ਮਹਿੰਗਾਈ ਘੱਟ ਕਰਾ ਦੇ ਮੈਂ ਜਿਹੜੀ ਪਾਰਟੀ ਕਵੇਗੀ ਮੈਂ ਉਸ ਪਾਰਟੀ ਵਿੱਚ ਜਾਣ ਨੂੰ ਤਿਆਰ ਹਾਂ ਪਰ ਜਨਤਾ ਵਾਸਤੇ ਸੋਚੇ ਆਫਰ ਆਉਂਦੀ ਕਿਸੇ ਪਾਰਟੀ ਤੋਂ ਮੈਨੂੰ ਬੜੀਆਂ ਆਫਰ ਆ ਰਹੀ ਹੈ ਜੀ ਪਰ ਮੈਨੂੰ ਇਕੱਲੇ ਨੂੰ ਆ ਰਹੀ ਹੈ ਨਾ ਬਾਕੀ ਜਿਹਨਾਂ ਲੋਕਾਂ ਨੇ ਮੈਨੂੰ ਸਪੋਰਟ ਕੀਤੀ ਆ ਜਿਨ੍ਹਾਂ ਨੇ ਵੋਟ ਪਾਈ ਆ ਉਹਨਾਂ ਦੀ ਵੋਟ ਮੈਂ ਕਿੱਦਾਂ ਕੂੜੇ ਸੁੱਟਦਾ ਉਹ ਤਾਂ ਫਿਰ ਤੁਹਾਡੇ ਨਾਲ ਹੀ ਜਾਣਗੇ ਨਾ ਮੇਰੇ ਦੇਖੋ ਮੈਂ ਉਹਨਾਂ ਦੀ ਵੋਟ ਬੇਕਾਰ ਨਹੀਂ ਕਰਨੀ ਇਹ ਕਦੀ ਉਸ ਪਾਰਟੀ 'ਚ ਹੁੰਦੇ ਕਦੀ ਉਸ ਪਾਰਟੀ 'ਚ ਹੁੰਦੇ ਮੈਂ ਇੱਦਾਂ ਦਾ ਬੰਦਾ ਨਹੀਂ ਹੈਗਾ ਜਿੱਥੇ ਮੈਂ ਖੜਾ ਵਾਂ ਇੱਕ ਸਾਡਾ ਸੰਜੇ ਅਟਵਾਲ ਸੀਗਾ ਫਲੋਰ ਦੇ ਵੱਲੋਂ ਮੈਨੂੰ ਵੋਟ ਘੱਟ ਪੈ ਰਹੀ ਹੈ ਉੱਥੇ ਫਲੋਰ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਜਿੱਤ ਹੋਈ ਨਾ ਸੰਜੇ ਅਟਵਾਲ ਕਰਕੇ ਜਿੱਤ ਹੋਣੀ ਹੈ ਕਿਉਂਕਿ ਉਹਨੇ ਸਾਰੀ ਵੋਟ ਮੇਰੀ ਜਿਹੜੀ ਨਾ ਆਮ ਆਦਮੀ ਪਾਰਟੀ ਨੂੰ ਪੜਵਾਤੀ ਉਹ ਆਮ ਆਦਮੀ ਪਾਰਟੀ ਵਿੱਚ ਚੱਲ ਗਿਆ ਪਹਿਲਾਂ ਕਾਂਗਰਸ ਵਿੱਚ ਸੀਗਾ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਚੱਲ ਗਿਆ ਉਹ ਬੰਦਾ ਉੱਥੋਂ ਮੈਨੂੰ ਵੋਟ ਨਹੀਂ ਪੈ ਰਹੀ ਮੈਂ ਤੁਹਾਨੂੰ ਦੱਸਾਂ ਮੈਨੂੰ ਉੱਥੋਂ ਫਲੋਰ 'ਚ ਵੋਟ ਕਿਉਂ ਨਹੀਂ ਪੈ ਰਹੀ ਸੰਜੇ ਅਟਵਾਲ ਦਾ ਉੱਥੇ ਗੜ੍ਹ ਸੀਗਾ ਉਹ ਸੰਜੇ ਅਟਵਾਲ ਆਮ ਆਦਮੀ ਪਾਰਟੀ ਚੱਲਦੇ ਨਾਲ ਮੈਨੂੰ ਘਾਟਾ ਪੈਣਾ ਓਪੋਜੀਸ਼ਨ ਕਹਿੰਦੀ ਹੈ ਸਾਨੂੰ ਬੂਥ ਕੈਪਚਰਿੰਗ ਦਾ ਡਰ ਹੈ ਤੁਹਾਨੂੰ ਨਹੀਂ ਡਰ ਕੋਈ ਨਾ ਮੈਨੂੰ ਕੋਈ ਡਰ ਨਹੀਂ ਮੈਨੂੰ ਪਤਾ ਵਾ ਜਿੱਥੇ ਗੇੜਾ ਹੋਣਾ ਮੈਨੂੰ ਸਾਰਾ ਪਤਾ ਲੱਗਦਾ ਵੀ ਕਿੱਥੇ ਗੇੜਾ ਹੋ ਰਿਹਾ ਕਿੱਥੇ ਹੋ ਰਿਹਾ ਗੇੜਾ ਇਸ ਟਾਈਮ ਹੋਣਾ ਜਿੱਥੇ ਜ਼ਿਆਦਾ ਪੱਖ ਗੜ੍ਹ ਵਾ ਉੱਥੇ ਹੀ ਕਾਲਾ ਮਾਲਾ ਹੋਣਾ ਨਹੀਂ ਤੇ ਨਹੀਂ ਹੋਣਾ ਖੈਰ ਸਰਕਾਰ ਵੋਟਾਂ ਨਾਲ ਤਾਂ ਨਹੀਂ ਛੇੜਛਾੜ ਹੋਊਗੀ ਨਹੀਂ ਕੋਈ ਪਤਾ ਨਹੀਂ ਇਹਨਾਂ ਨੇ ਤੇ ਬੈਠੇ ਬੈਠੇ ਗੇਮ ਬਦਲ ਸਕਦੇ ਆ ਗੇਮ ਬਣਾ ਸਕਦੇ ਆ ਗੇਮ ਕੁਝ ਵੀ ਕਰ ਸਕਦੇ ਆ ਇਹ ਤੁਸੀਂ ਦੇਖ ਲਓ ਮੈਂ ਨਹੀਂ ਜਿੱਤੂੰਗਾ ਐਤਕੀ ਚਾਹੇ ਮੈਨੂੰ ਸਾਰਾ ਹਿੰਦੁਸਤਾਨ ਵੋਟ ਪਾ ਦੇਵੇ ਮੈਨੂੰ ਪਤਾ ਵਾ ਕਿ ਮੈਂ ਤਾਂ ਨਹੀਂ ਜਿੱਤੋਗੇ ਭਾਜੀ ਸਾਰਾ ਕੁਝ ਇਹਨਾਂ ਦਾ ਹੱਥ ਵਾਸਾ ਜਿਹਨੂੰ ਮਰਜ਼ੀ ਜਿਤਾ ਦੇਣ ਜਿਹਨੂੰ ਮਰਜ਼ੀ ਬਣਾ ਦੇਣ ਤੁਸੀਂ ਤਾਂ ਪਹਿਲਾਂ ਹੀ ਹਾਰ ਮੰਨ ਲਈ ਨਹੀਂ ਨਹੀਂ ਹਾਰ ਨਹੀਂ ਮੰਨੀ ਮੈਂ ਕਿਹਾ ਇਹਨਾਂ ਨੇ ਮੈਨੂੰ ਜਿੱਤਣ ਨਹੀਂ ਦੇਣਾ ਦੇਖ ਲਿਓ ਕੋਈ ਨਾ ਕੋਈ ਗੇਮ ਖੇਡ ਜਾਣੀ ਨਵੀਂ ਗੇਮ ਖੇਡਣਗੇ ਹੁਣ 50,000 ਜਿਹੜਾ ਫਿਰ ਲਾਇਆ ਉਹ ਡੁੱਬ ਜਾਣਾ ਉਹ ਤੇ ਸਾਨੂੰ ਪਹਿਲਾਂ ਲੱਗਦਾ ਵੀ ਸਾਡਾ ਡਿੱਗ ਪਿਆ ਕਿਤੇ ਉਹ ਸਾਡਾ ਪੈਸਾ ਡਿੱਗ ਗਿਆ ਇਹ ਜਿਹੜੀ ਆਮ ਆਦਮੀ ਪਾਰਟੀ ਐਨਆਰਆਈ ਵੀਰਾਂ ਨੇ ਖੜੀ ਕੀਤੀ ਬਾਹਰੋਂ ਫੰਡ ਦਿੱਤਾ ਡੋਨੇਸ਼ਨ ਦਿੱਤੀ ਅੱਜ ਤੱਕ ਐਨਆਰਆਈ ਵੀਰਾਂ ਦਾ ਨਾਮ ਆਇਆ ਕਦੀ ਨਹੀਂ ਆਇਆ ਸਰਦਾਰ ਭਗਤ ਸਿੰਘ ਅਜੇ ਭਗਤ ਸਿੰਘ ਸਾਡੇ ਸ਼ਹੀਦ ਹੋਏ ਆ ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਮੈਂ ਨਾ ਇੱਕ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਵੀ ਦੇਖੋ ਸਾਡੇ ਪੰਜਾਬ 'ਚ ਪੜ੍ਹੇ ਲਿਖੇ ਸੂਝਵਾਨ ਨੌਜਵਾਨ ਬੰਦੇ ਆ ਇੱਕ ਰਾਵਤ ਚੱਡਾ ਜੀ ਨੂੰ ਸਾਡਾ ਸਲਾਹਕਾਰ ਮੰਤਰੀ ਕਿਉਂ ਬਣਾਇਆ ਗਿਆ ਪੰਜਾਬ ਦਾ ਜੇ ਤੁਸੀਂ ਸਲਾਹਕਾਰ ਬਣਾਉਣਾ ਸੀ ਨਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਬਣਾਉਂਦੇ ਜਾਓ ਮੈਂ ਇੱਕ ਵਾਅਦਾ ਕਰਦਾ ਜਿੱਦਣ ਮੈਂ ਸੀਟ ਐਮ ਪੀ ਦੀ ਜਿੱਤ ਗਿਆ ਨਾ ਕੁੰਵਰ ਵਿਜੇ ਪ੍ਰਤਾਪ ਸਿੰਘ ਮੇਰਾ ਸਲਾਹਕਾਰ ਮੰਤਰੀ ਬਣੂਗਾ ਮੈਂ ਤਾਂ ਪੈਰ ਫੜ ਲੈਣ ਜਾ ਕੇ ਭਰਾਵਾ ਤੂੰ ਆ ਜਾ ਜਿੱਦਣ ਤੂੰ ਸੀਗਾ ਦੇਸ਼ ਸਾਡੇ ਪੰਜਾਬ 'ਚ ਬਦਮਾਸ਼ੀਆਂ ਘੱਟ ਗਈ ਗੁੰਡਾਗਰਦੀ ਘੱਟ ਗਈ ਸੀਗੀ ਜਦੋਂ ਦਾ ਤੂੰ ਨੌਕਰੀ ਛੱਡ ਕੇ ਗਿਆ ਬੇੜਾ ਗਰਕ ਹੋ ਗਿਆ ਤੇਰੇ ਵਰਗੇ ਸੂਝਵਾਨ ਬੰਦੇ ਚਾਹੀਦੇ ਦੇਖੋ ਜਿਹੜਾ ਬੰਦਾ ਸੱਚਾ ਨਾ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਹੈਗਾ ਬੰਦੇ ਮੇਰੇ ਕੋਲ 5 ਇੱਦਾਂ ਦੇ ਜਿਹੜੇ ਮੈਂ ਲੈ ਕੇ ਆਉਣਾ ਆਪਣੀ ਪਾਰਟੀ ਵਿੱਚ ਇੰਡੀਆ ਦਾ ਅਮੀਰ ਕਰਕੇ ਦਿਖਾਣਗੇ ਪੰਜਾਬ ਨੂੰ ਅਮੀਰ ਕਰਕੇ ਦਿਖਾਣਗੇ ਕੁੰਵਰ ਵਿਜੇ ਪ੍ਰਤਾਪੀ ਵਿੱਚ ਦੇਖੋ ਨਹੀਂ ਮੈਂ ਉਦਾਂ ਗੱਲ ਕਰਨਾ ਮੈਂ ਕਿ ਉਹਨੂੰ ਕਹਿਣਾ ਮੇਰਾ ਸਲਾਹਕਾਰ ਮੰਤਰੀ ਬਣ ਜਾ ਬੇਸ਼ੱਕ ਸੀਟ ਤੇਰੀ ਹੈ ਤੂੰ ਮੈਨੂੰ ਦੱਸਿਆ ਕਰ ਵੀ ਆਪਾਂ ਜਨਤਾ ਨੂੰ ਸੁੱਖ ਦੇਣਾ ਕਿੱਦਾਂ ਕਰਨਾ ਦੇਖੋ ਆਪਣੇ ਵਾਸਤੇ ਹਰ ਕੋਈ ਕਰਦਾ ਆਪਣੇ ਵਾਸਤੇ ਤਾਂ ਇੱਕ ਕੁੱਤਾ ਉਹ ਪੂਛ ਮਾਰ ਕੇ ਰੋਟੀ ਲੱਭ ਲੈਂਦਾ ਠੀਕ ਹੈ ਨਾ ਪਰ ਆਪਾਂ ਜਨਤਾ ਵਾਸਤੇ ਲੱਭਣੀ ਜਿਹਨਾਂ ਸਾਨੂੰ ਵੋਟ ਦਿੱਤੀ ਨਾ ਮੈਂ ਉਹਨਾਂ ਦੇ ਵੋਟ ਦੇ ਮੁੱਲ ਮੋੜਨੇ ਆ ਕਿ ਚੱਕੋ ਆਪਣੇ ਵੋਟ ਦੇ ਮੁੱਲ ਮੈਨੂੰ ਇਹ ਨਾ ਕਿਹੋ ਵੀ ਤੁਸੀਂ ਵੋਟ ਪਾ ਦਿੱਤੀ ਆ ਤੇ ਉਹਨੇ ਸਵਾਹ ਸਾਡਾ ਮੁੱਲ ਮੋੜਿਆ ਯਾਰ ਉਹਨੂੰ ਕੀ ਪਤਾ ਜੇ ਮੈਂ ਸ਼ਾਸਤਰੀ ਮਾਨ ਦੇ ਕੱਪੜੇ ਪਾ ਸਕਦਾ ਨਾ ਹੁਣ ਮੈਂ ਲੀਡਰਾਂ ਵਾਲੇ ਵੀ ਪਾ ਸਕਦਾ ਅੱਜ ਤਾਂ ਲੀਡਰ ਬਣੇ ਤੁਸੀਂ ਮੈਨੂੰ ਸਾਰਾ ਪਤਾ ਵਾ ਪਰ ਦੁਨੀਆ ਨੂੰ ਦਿਖਾਉਣ ਵਾਸਤੇ ਕਿ ਸਿਲੰਡਰ ਨੂੰ ਅੱਗ ਲੱਗ ਗਈ ਜੇ ਕਿਸੇ ਨੇ ਨਹੀਂ ਬੁਝਾਈ ਪੈਟਰੋਲ ਨੂੰ ਅੱਗ ਲੱਗ ਗਈ ਆ ਕਿਸੇ ਦਾ ਧਿਆਨ ਨਹੀਂ ਪ੍ਰਾਪਰਟੀ ਨੂੰ ਅੱਗ ਲੱਗ ਗਈ ਆ ਕਿਸੇ ਦਾ ਧਿਆਨ ਨਹੀਂ ਉਹ ਧਿਆਨ ਕਦੋਂ ਹੋਊਗਾ ਯਾਰ ਸਾਡਾ ਜਦੋਂ ਸਾਰਾ ਕੁਝ ਸਾਡੇ ਕੋਲ ਖੋਇਆ ਜਾਏਗਾ ਅਸੀਂ ਉਦੋਂ ਜਾਗਾਂਗੇ ਜਦੋਂ ਸਾਡੇ ਅਸੀਂ ਕੋਈ ਇਹ ਨਹੀਂ ਕਹਿ ਰਹੇ ਵੀ ਸਾਨੂੰ ਆਹ ਦੇ ਦਿਓ ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਆਪਾਂ ਹੈ ਭਾਈ ਭਾਈ ਹਾਂ
मैं दवाई नहीं लैंदी, मैं अपने घर राशन पानी लैंदा, सब्जी लैंदी, एक रोटी का मसला पै गया। जिहड़ा रोटी का मसला पै गया ते सरकार ही साडा खुलासा करा सकदी है, नहीं तो नहीं। या तुहाडा इक्को बंदा उहदा नाम है नीटू शटरां वाला, उहदा चोनशान टैंपू 16 नंबर दे बटन दबा के दब के बाद मैनूं जिता दो। 8 महीने 4 महीने ते गेम पलटी अल्टी होई नहीं, पर इन्हां ने मैनूं जित्तण दी नाकी फिर हराउणा, शर्त ला लो मेरे नाल। अच्छा अखीर ते फिर कोई गाणा सुना दो, कोई बनाया इहदे ते? ਇਹ ਨਹੀਂ ਜਿੱਤਣ ਦੇਣਗੇ। ਮੇਰਾ ਅਮਲੀ ਅੰਤਮ ਗਾਣਾ ਆ ਰਿਹਾ 1 ਤਰੀਕ ਨੂੰ, ਜਿਹੜਾ ਇੰਗਲਿਸ਼ ਵਿੱਚ ਗਾਣਾ ਦੱਸਿਆ ਉਹਦੇ ਵਿੱਚ ਸਾਰਿਆਂ ਨੇ ਸ਼ਕਤੀਮਾਨ ਦੀ ਡਰੈਸਾਂ ਪਾਈਆਂ, 4 ਕੁੜੀਆਂ ਨੇ ਤੇ ਇੱਕ ਮੈਂ, ਉਹ ਬਹੁਤ ਗਾਣਾ ਘੈਂਟ ਆ। ਉਹਦੇ ਵਿੱਚ ਮੈਂ ਲੀਡਰੀ ਬਾਰੇ ਵੀ ਦੱਸਿਆ, ਤੁਹਾਨੂੰ ਪਤਾ ਲੱਗ ਜਾਏਗਾ ਕਿਉਂਕਿ ਪਹਿਲਾਂ ਨੂੰ ਦੱਸਣ ਨਹੀਂ ਚੋਣ ਨਹੀਂ। ਮੈਂ ਉਹ ਗਾਣਾ ਪੇਸ਼ ਕੀਤਾ ਸੀਗਾ, ਚੋਣ ਕਮਿਸ਼ਨ ਨੇ ਸਖ਼ਤ ਦਿੱਤਾ ਇਹ ਗਾਣਾ ਨਹੀਂ ਸੁਣਾਇਆ ਜਾਏਗਾ। ਹਾਂਜੀ ਹੋਰ ਕਿਹੜਾ ਸੁਣਾਵਾ? ਡੀਜੀਪੀ ਪੰਜਾਬ ਸੁਣਾ, ਡੀਜੀਪੀ ਪੰਜਾਬ ਦਾ ਉਹ ਬੱਲੇ, ਡੀਜੀਪੀ ਪੰਜਾਬ ਦਾ ਸ਼ਹਿਰੋਂ ਅਤੇ ਬਾਹਰ ਦਾ ਹੁੰਦੀ ਏ ਜਨਾਬ ਦਾ, ਡੀਜੀਪੀ ਪੰਜਾਬ ਦਾ ਉਹ ਬੱਲੇ, ਡੀਜੀਪੀ ਪੰਜਾਬ ਉਹ ਡੀਜੀਪੀ ਯੂਪੀ ਕਾ ਉਹ ਬੱਲੇ, ਡੀਜੀਪੀ ਯੂਪੀ ਯੂਪੀ ਦਾ ਗਾਣਾ ਕੱਢਦਾ, ਹੁਣ ਦਿੱਲੀ ਦਾ ਡੀਜੀਪੀ ਕੱਢਦਾ ਮੈਂ। ਡੀਜੀਪੀ ਯੂਪੀ ਕਾ ਉਹ ਬੱਲੇ, ਡੀਜੀਪੀ ਯੂਪੀ ਕਾ ਕਰਤਾ ਹੈ ਜਿਹੜਾ ਬੰਦਾ ਖੱਪ ਬੱਲੀਏ, ਨਿਕਾਲਤਾ ਹੈ ਉਸਕੇ ਵੱਟ ਬੱਲੀਏ, ਵੈਰੀਆਂ ਨੂੰ ਦਿੰਦਾ ਜੜੋ ਪੱਟ ਬੱਲੀਏ, ਉਹ ਡੀਜੀਪੀ ਯੂਪੀ ਕਾ ਉਹ ਬੱਲੇ, ਡੀਜੀਪੀ ਯੂਪੀ ਕਾ। ਠੀਕ ਹੈ ਧੰਨਵਾਦ। ਤਾਂ ਇਹ ਨੀਟੂ ਸ਼ਟਰਾਂ ਵਾਲੇ ਨੇ ਜਿਹੜੇ ਆਜ਼ਾਦ ਚੋਣ ਲੜੇ ਨੇ ਇਸ ਵਾਰ, ਆਟੋ ਰਿਕਸ਼ਾ ਇਹਨਾਂ ਦਾ ਚੋਣ ਨਿਸ਼ਾਨ ਹੈ। 2019 ਦੇ ਵਿੱਚ ਵੀ ਇਹਨਾਂ ਨੇ ਚੋਣ ਲੜੀ ਸੀਗੀ, ਹਾਲਾਂਕਿ ਕੋਈ ਕਾਮਯਾਬੀ ਤਾਂ ਨਹੀਂ ਪ੍ਰਾਪਤ ਹੋਈ, ਪਰ ਕਹਿੰਦੇ ਨੇ ਕਿ ਇਸ ਵਾਰ ਜਿਹੜੀ ਹੈ ਉਮੀਦ ਇਹਨਾਂ ਨੂੰ ਹੈਗੀ ਹੈ, ਤਾਂ ਉਮੀਦ ਦੇ ਆਸਰੀ ਇਹ ਆਜ਼ਾਦ ਚੋਣ ਲੜੇ ਨੇ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, ਜਗਬਾਣੀ ਟੀਵੀ ਜਲੰਧਰ।